ਅੱਜ ਦੇ ਸਮੇਂ 'ਚ ਬਹੁਤੇ ਜਾਣੇ ਐਸੇ ਗੱਲ ਤੇ ਚਿੰਤਾ ਜ਼ਾਹਿਰ ਵੀ ਕਰਦੇ ਆ ਤੇ ਕਨਫਿਊਜ਼ ਵੀ ਰਹਿੰਦੇ ਆ ਕਿ ਯੂਰਪ ਬੈਸਟ ਵਾ ਜਾਂ ਨਿਊਜ਼ੀਲੈਂਡ ਬੈਸਟ ਆ। ਬਹੁਤੇ ਸਵਾਲ ਇਹਨਾਂ ਦਿਨਾਂ 'ਚ ਇਹੀ ਆ ਰਹੇ ਕਿ ਯੂਰਪ ਦੀ ਲਾਈਫ ਵਧੀਆ ਵਾ ਜਾਂ ਨਿਊਜ਼ੀਲੈਂਡ। ਸੋ ਮੈਂ ਚਰਨਜੀਤ ਤੁਹਾਡੇ ਸਾਰਿਆਂ ਦਾ ਸਵਾਗਤ ਕਰਦਾ ਹਾਂ ਇਸ ਚੈਨਲ ਤੇ। ਨਵੇਂ ਵੀਰ ਭੈਣ ਭਰਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਗੱਲ ਕਰਾਂਗੇ ਅੱਜ ਯੂਰਪ ਕਿਉਂ ਬੈਸਟ ਵਾ ਨਿਊਜ਼ੀਲੈਂਡ ਨਾਲੋਂ। ਤੇ ਇਹ ਵੀਡੀਓ ਤੁਸੀਂ ਅੰਤ ਤੱਕ ਦੇਖਣੀ ਜਿਸ ਨਾਲ ਤੁਸੀਂ ਆਪਣਾ ਸਹੀ ਫੈਸਲਾ ਕਰ ਪਾਓਗੇ, ਕਿਉਂਕਿ ਇਹ 'ਚ ਆਪਾਂ ਬਹੁਤ ਸਾਰੀਆਂ ਪਰਤਾਂ ਖੋਲ ਦੇਣੀਆਂ ਜੋ ਕਿ ਜ਼ਿਆਦਾਤਰ ਆਪਾਂ ਗੌਰ ਨਹੀਂ ਕਰਦੇ। ਉਹਨਾਂ ਪਹਿਲੂਆਂ ਤੇ ਗੱਲ ਕਰਾਂਗੇ। ਸੋ ਸਭ ਤੋਂ ਜਿਹੜਾ ਪਹਿਲਾ ਪਹਿਲੂ ਆ ਉਹ ਹੈਗਾ ਸ਼ੈਨਗਨ ਦਾ ਫਰੀडम। ਯੂਰਪ 'ਚ ਤੁਹਾਨੂੰ ਪਤਾ ਕਿ ਸ਼ੈਨਗਨ ਜ਼ੋਨ ਦਾ ਜੇ ਤੁਸੀਂ ਵੀਜ਼ਾ ਲੈਂਦੇ ਆ ਕਿਸੇ ਵੀ ਤਰ੍ਹਾਂ ਦਾ, ਚਾਹੇ ਤੁਸੀਂ ਸਪੇਨ ਜਾਂਦੇ ਆ, ਪੁਰਤਗਾਲ, ਇਟਲੀ, ਰੋਮਾਨੀਆ, ਇਹ ਸਾਰੀਆਂ ਪਾਪੂਲਰ ਡੈਸਟੀਨੇਸ਼ਨ ਆ ਅੱਜ ਦੀ ਤਰੀਕ 'ਚ। ਇੱਥੇ ਵੀਜ਼ਾ ਲੈਣਾ ਜਾਂ ਵਰਕ ਵੀਜ਼ੇ ਤੇ ਜਾਣ ਦਾ ਭਾਵ ਆ ਤੁਹਾਨੂੰ 27 ਕੰਟਰੀਆਂ 'ਚ ਬਿਨਾਂ ਕਿਸੇ ਰੋਕ ਟੋਕ ਦੇ ਤੁਸੀਂ ਟਰੈਵਲ ਕਰ ਸਕਦੇ ਆ। ਸੋ ਇਹ ਇੱਕ ਫਰੀडम ਮਿਲ ਜਾਂਦਾ ਜੋ ਕਿ ਨਿਊਜ਼ੀਲੈਂਡ ਵਿੱਚ ਤੁਸੀਂ ਪਾਰਟਿਕੂਲਰ ਇੱਕੋ ਕੰਟਰੀ ਵਿੱਚ ਜੇ ਵੀਜ਼ੇ ਤੇ ਜਾ ਕੇ ਤੁਹਾਨੂੰ ਰਹਿਣਾ ਪੈਂਦਾ। ਸਭ ਤੋਂ ਲਾਗੇ ਵਾਲੀ ਜਿਹੜੀ ਹੈਗੀ ਆਸਟ੍ਰੇਲੀਆ ਵਾ। ਸੋ ਇੰਨਾ ਜਿਹੜਾ ਉਹਦੀ ਵੀ ਫਲਾਈਟ 3 ਤੋਂ 4 ਘੰਟੇ ਲੱਗ ਜਾਂਦੇ ਆ। ਸੋ ਇੰਨਾ ਸੁਖਾਲਾ ਨਹੀਂ ਆਸਟ੍ਰੇਲੀਆ ਜਾਣਾ ਵੀ, ਉਹਦੇ ਲਈ ਸਾਨੂੰ ਵੀਜ਼ਾ ਲੈਣਾ ਪੈਂਦਾ। ਸੋ ਹੁਣ ਗੱਲ ਕਰਦੇ ਹਾਂ ਪੀਆਰ ਦੇ ਪਾਥਵੇ ਦੀ। ਜਿੱਥੇ ਯੂਰਪ 'ਚ ਜ਼ਿਆਦਾਤਰ ਖਾਸ ਕਰਕੇ ਪੁਰਤਗਾਲ 'ਚ ਤੁਹਾਨੂੰ ਰੈਜ਼ੀਡੈਂਸੀ, ਜੇ ਤੁਸੀਂ ਵਰਕ ਵੀਜ਼ਾ ਤੇ ਜਾਂਦੇ ਹੋ, ਸਹੀ ਟਾਈਮ ਨਾਲ ਆਪਣੀ ਸਾਰੀ ਕਾਗਜ਼ੀ ਕਾਰਵਾਈ ਕਰਦੇ ਹੋ, 6 ਮਹੀਨੇ ਦੇ ਵਿੱਚ ਵਿੱਚ ਤੁਹਾਡਾ TRC ਆ ਜਾਂਦੀ ਆ। ਸਪੇਨ ਵਿੱਚ 2 ਸਾਲਾਂ ਬਾਅਦ ਜੇ ਵਰਕ ਵੀਜ਼ਾ ਤੇ ਆ ਤਾਂ ਤੁਹਾਨੂੰ 3 ਮਹੀਨੇ 'ਚ ਮਿਲ ਜਾਂਦੀ ਆ, ਪਰ ਉਹ ਨਿਰਭਰ ਕਰਦਾ ਤੁਹਾਡੇ ਹਾਲਾਤ ਤੇ। ਜਦ ਕਿ ਰੋਮਾਨੀਆ ਵਰਗੇ 'ਚ 1 ਤੋਂ 2 ਮਹੀਨੇ ਦੇ ਵਿੱਚ ਵਿੱਚ ਜਿਹੜੀ ਹੈ TRC ਅਪਲਾਈ ਤੁਸੀਂ ਕਰ ਸਕਦੇ ਆ। ਸੋ ਇਹ ਜਿਹੜਾ ਨਿਊਜ਼ੀਲੈਂਡ ਦੇ ਮੁਕਾਬਲੇ ਜੇ ਗੱਲ ਕਰੀ ਜਾਵੇ ਰੈਜ਼ੀਡੈਂਸੀ ਆਉਣ ਨੂੰ, ਘੱਟੋ ਘੱਟ 5 ਸਾਲ ਲੱਗ ਜਾਂਦੇ ਆ, ਉਹ ਵੀ ਕੋਈ ਪੱਕੀ ਗਾਰੰਟੀ ਨਹੀਂ। ਯੂਰਪ ਵਿੱਚ ਤੁਸੀਂ ਜੇ ਵਰਕ ਵੀਜ਼ਾ ਤੇ ਗਏ ਆ, ਤੁਹਾਨੂੰ ਪਤਾ ਤੁਹਾਡਾ TRC ਬਣ ਗਈ ਤਾਂ ਤੁਸੀਂ ਰੈਜ਼ੀਡੈਂਸ ਜਿਹੜਾ ਇੱਕ ਤਰ੍ਹਾਂ ਉੱਥੇ ਹੋ ਗਏ ਆ। ਪੁਰਤਗਾਲ ਜਿੱਥੇ ਤੁਸੀਂ ਹਾਲ ਦੀ ਘੜੀ 'ਚ 5 ਸਾਲਾਂ ਬਾਅਦ ਕੰਟੀਨਿਊ ਸਟੇ ਕਰਕੇ ਪਾਸਪੋਰਟ ਲਿਆ ਸਕਦੇ ਆ, ਉੱਥੇ ਸਪੇਨ 'ਚ 10 ਸਾਲਾਂ ਬਾਅਦ ਜਿਹੜਾ ਪਾਸਪੋਰਟ ਲਿਆ ਸਕਦੇ ਆ। ਇੱਦਾਂ ਇਟਲੀ 10 ਸਾਲਾਂ ਬਾਅਦ ਤੁਸੀਂ ਪਾਸਪੋਰਟ ਲੈ ਸਕਦੇ ਆ। ਜਦ ਕਿ ਨਿਊਜ਼ੀਲੈਂਡ ਵਿੱਚ ਪਾਸਪੋਰਟ ਲੈਣ ਵਾਸਤੇ ਤੁਹਾਨੂੰ ਕੰਟੀਨਿਊ ਜਿਹੜੀ ਸਟੇ ਕਾਫੀ ਲੰਬੀ ਕਰਨੀ ਪੈਂਦੀ ਆ ਤੇ ਤੁਸੀਂ 10 ਸਾਲਾਂ ਬਾਅਦ ਜਾ ਕੇ ਜਿਹੜੀ ਆ ਆਪਣੀ ਸਿਟੀਜ਼ਨਸ਼ਿਪ ਅਪਲਾਈ ਕਰ ਸਕਦੇ ਆ। ਜਿੱਥੇ ਯੂਰਪ ਵਿੱਚ ਤੁਸੀਂ ਬਹੁਤ ਘੱਟ ਫੀਸ ਤੇ ਜਿੱਥੇ ਰੈਜ਼ੀਡੈਂਸੀ ਵੀ ਲੈਂਦੇ ਆ, ਪਾਸਪੋਰਟ ਵੀ ਲੈ ਸਕਦੇ ਆ, ਉੱਥੇ ਨਿਊਜ਼ੀਲੈਂਡ 'ਚ ਤੁਹਾਨੂੰ ਬਹੁਤ ਵੱਡੀ ਅਮਾਊਂਟ ਪੇ ਕਰਨੀ ਪੈਂਦੀ ਹੈ। ਰੈਜ਼ੀਡੈਂਸ ਦੀ ਤਕਰੀਬਨ 10,000 ਤੋਂ ਉੱਤੇ ਡਾਲਰ ਆ ਤੇ ਇਹਦੀ ਸਿਟੀਜ਼ਨਸ਼ਿਪ ਦੀ ਵਾਰ ਨੂੰ ਕਾਫੀ ਮੋਟੀ ਰਕਮ ਪੇ ਕਰਨੀ ਪੈਂਦੀ। ਹੁਣ ਗੱਲ ਕਰਦੇ ਆ ਫੈਮਿਲੀ ਬੈਨੀਫਿਟ ਦੀ, ਕਿਉਂਕਿ ਬੰਦਾ ਸੋਚਦਾ ਉਸ ਮੁਲਕ ਵਿੱਚ ਜਾ ਜਾਵੇ ਮੇਰੇ ਨਾਲ ਨਾਲ ਮੇਰੀ ਜ਼ਿੰਦਗੀ ਜਿਹੜੀ ਹੈਗੀ ਆ, ਮੇਰੀ ਫੈਮਿਲੀ ਦੀ ਲਾਈਫ ਆ, ਉਹ ਵੀ ਬੈਨੀਫਿਟ ਸਾਨੂੰ ਜ਼ਿਆਦਾ ਮਿਲਣ। ਯੂਰਪ ਵਿੱਚ ਜੇ ਤੁਸੀਂ ਰੈਜ਼ੀਡੈਂਸ ਬਣ ਜਾਂਦੇ ਆ, ਤੁਹਾਨੂੰ ਤੁਹਾਡੇ ਹੈਲਥ ਕੇਅਰ ਤੇ ਐਜੂਕੇਸ਼ਨ ਬੱਚਿਆਂ ਦੀ ਉਹ 'ਚ ਕਾਫੀ ਬੈਨੀਫਿਟ ਮਿਲਦਾ। ਬੱਚਿਆਂ ਨੂੰ ਤਾਂ ਹੈਲਥ ਕੇਅਰ ਕਈ ਕੰਟਰੀਆਂ ਸ਼ੈਨਗਨ 'ਚ ਫ੍ਰੀ ਵੀ ਕਰਦੀਆਂ ਵਾ ਤੇ ਕਈ ਕੰਟਰੀਆਂ 'ਚ ਇਹ ਜਿਹੜੀ ਐਜੂਕੇਸ਼ਨ ਆ ਬੱਚਿਆਂ ਦੀ 18 ਸਾਲ ਤੋਂ ਥੱਲੇ ਬਿਲਕੁਲ ਮੁਫਤ ਵਾ, ਜਾਂ ਕਈਆਂ 'ਚ ਬਹੁਤ ਘੱਟ ਜਿਹੜੀ ਫੀਸ ਪੇ ਕਰਨੀ ਪੈਂਦੀ ਹੈ। ਪਰ ਉਹਦੇ ਮੁਕਾਬਲੇ ਨਿਊਜ਼ੀਲੈਂਡ ਤੁਹਾਨੂੰ ਜਿਹੜਾ ਐਜੂਕੇਸ਼ਨ ਤੇ ਹੈਲਥ ਕੇਅਰ ਸਿਸਟਮ ਜਿਹੜਾ ਵਾ ਇੰਨਾ ਕੋਸਟਲੀ ਵੀ ਆ ਤੇ ਤੁਹਾਨੂੰ ਉਹ ਪੇ ਕਰਨਾ ਹੀ ਪੈਂਦਾ ਵਾ। ਕੰਮ ਦੀ ਗੱਲ ਕਰੀਏ ਜੋਬ ਮਾਰਕੀਟ ਦੀ, ਜਿੱਥੇ ਸ਼ੈਨਗਨ ਤੁਸੀਂ TRC ਲੈਣ ਤੋਂ ਬਾਅਦ ਜੇ ਤੁਹਾਨੂੰ ਇੱਕ ਮੁਲਕ ਵਿੱਚ ਭਾਵ ਪੁਰਤਗਾਲ ਕੰਮ ਨਹੀਂ ਮਿਲਦਾ, ਤੁਸੀਂ ਸਪੇਨ ਜਾ ਸਕਦੇ, ਜਰਮਨ ਜਾ ਸਕਦੇ ਆ, ਉੱਥੇ ਜਾ ਕੇ ਕੰਟਰੈਕਟ ਲੈ ਕੇ ਪ੍ਰੋਪਰ ਵੇ ਨਾਲ ਕੰਮ ਕਰ ਸਕਦੇ ਆ। ਪਰ ਨਿਊਜ਼ੀਲੈਂਡ 'ਚ ਸਾਨੂੰ ਇਹ ਆਪਸ਼ਨ ਨਹੀਂ ਆ। ਤੁਹਾਨੂੰ ਈਵਨ ਕਿ ਜਿੱਥੇ ਤੁਸੀਂ ਕੰਮ ਕਰ ਰਹੇ ਆ ਜੇ ਜੋਬ ਛੁੱਟ ਜਾਂਦੀ ਹੈ ਤਾਂ ਤੁਹਾਨੂੰ ਜੋਬ ਲੱਭਣ 'ਚ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਛੋਟਾ ਮੁਲਕ ਆ, ਜੋਬ ਮਾਰਕੀਟ ਛੋਟੀ ਆ। ਜਿੱਥੇ ਯੂਰਪ 'ਚ ਹੈਲਥ ਕੇਅਰ, IT, ਐਗਰੀਕਲਚਰ ਦਾ ਜਿਹੜਾ ਸਕੇਲ ਆ ਬਹੁਤ ਵੱਡੇ ਪੱਧਰ ਤੇ ਆ, ਬਹੁਤ ਸਾਰੀਆਂ ਫੈਕਟਰੀਆਂ, ਮੈਨੂਫੈਕਚਰਿੰਗ ਇੰਡਸਟਰੀ ਆ। ਉੱਥੇ ਨਿਊਜ਼ੀਲੈਂਡ 'ਚ ਇਹ ਚੀਜ਼ਾਂ ਦੀ ਕਾਫੀ ਕਮੀ ਆ ਤੇ ਬਹੁਤ ਲਿਮਟਡ ਜਿਹੜੇ ਰਿਸੋਰਸਿਸ ਆ, ਜਿਹਦੇ ਕਰਕੇ ਕੰਪੀਟੀਸ਼ਨ ਕਾਫੀ ਜ਼ਿਆਦਾ ਤੇ ਕੰਮ ਲੱਭਣ 'ਚ ਦਿੱਕਤ ਆਉਂਦੀ ਹੈ। ਹੁਣ ਗੱਲ ਕਰਦੇ ਹਾਂ ਟਰੈਵਲ ਤੇ ਲਾਈਫ ਸਟਾਈਲ ਦੀ। ਜਿਵੇਂ ਕਿ ਮੈਂ ਕਹਿ ਚੁੱਕਿਆ ਕਿ ਸ਼ੈਨਗਨ ਦਾ ਕਿਸੇ ਦਾ ਵੀ ਰੈਜ਼ੀਡੈਂਸ ਹੋਣ ਤੇ ਤੁਹਾਨੂੰ ਬਿਨਾਂ ਕਿਸੇ ਰੋਕ ਟੋਕ 27 ਕੰਟਰੀਆਂ ਤੁਸੀਂ ਘੁੰਮ ਵੀ ਕਰ ਸਕਦੇ ਆ, ਐਕਸਪਲੋਰ ਕਰ ਸਕਦੇ ਆ। ਉੱਥੇ ਦੀਆਂ ਕੰਟਰੀਆਂ ਦਾ ਅਲੱਗ-ਅਲੱਗ ਕਲਚਰ, ਲੈਂਗੁਏਜ ਉਹ ਵੀ ਸਿੱਖ ਸਕਦੇ ਆ, ਉਹਨਾਂ ਨੂੰ ਨਜ਼ਦੀਕੀ ਨਾਲ ਦੇਖ ਸਕਦੇ ਆ ਤੇ ਨਾਲ-ਨਾਲ ਹਰੇਕ ਦਾ ਜਿਹੜਾ ਲਾਈਫ ਸਟਾਈਲ ਵੀ ਅਲੱਗ-ਅਲੱਗ ਵਾ। ਜਦ ਕਿ ਨਿਊਜ਼ੀਲੈਂਡ ਤੁਸੀਂ ਆ ਕੇ ਸਿਰਫ ਇੱਕੋ ਤਰ੍ਹਾਂ ਦਾ ਪੈਟਰਨ ਜਿਹੜਾ ਵਾ ਲਾਈਫ ਸਟਾਈਲ ਦੇਖਦੇ ਆ। ਇਹ ਹੁਣ ਗੱਲ ਕਰੀਏ ਨਿਊਜ਼ੀਲੈਂਡ 'ਚ ਟਰੈਵਲ ਕਰਨਾ, ਜਿੱਥੇ ਵਿਦਿਨ ਨਿਊਜ਼ੀਲੈਂਡ ਵੀ ਔਖਾ ਵਾ। ਜੇ ਗੱਲ ਕਰੀਏ ਆਕਲੈਂਡ ਤੋਂ ਕੁਈਨਸਟਾਊਨ ਵੀ ਜਾਣਾ ਤੇ ਉੱਥੇ ਜਿਹੜੀ ਫਲਾਈਟ ਵਾ ਉਹਦੀ ਕੋਸਟ ਹੀ ਤੁਹਾਨੂੰ 900 ਤੋਂ 1000 1200 ਜਿਹੜੀ ਡਾਲਰ ਆ ਪੈ ਜਾਂਦੀ ਹੈ।
ਸੋ ਉੱਥੇ ਵਿਦਿਨ ਨਿਊਜ਼ੀਲੈਂਡ ਵੀ ਤੁਸੀਂ ਟਰੈਵਲ ਕਰਨਾ ਵਾ ਕਾਫੀ ਐਕਸਪੈਂਸਿਵ ਆ, ਤੇ ਜਿਹੜਾ ਲਾਈਫ ਸਟਾਈਲ ਵਾ ਜੇ ਹੁਣ ਯੂਰਪ 'ਚ ਗੱਲ ਕਰਦੇ ਆ, ਰੈਂਟ ਵਗੈਰਾ ਕਾਫੀ ਘੱਟ ਵਾ, ਗਰੋਸਰੀ ਸਸਤੀ ਆ, ਤੇ ਫੈਮਿਲੀ ਬੈਨੀਫਿਟ ਜਿਵੇਂ ਆਪਾਂ ਗੱਲ ਕੀਤੀ ਆ, ਉੱਥੇ ਨਿਊਜ਼ੀਲੈਂਡ 'ਚ ਰੈਂਟ ਤੇ ਗਰੋਸਰੀ ਵਗੈਰਾ ਕਾਫੀ ਮਹਿੰਗੀ ਆ ਬਾਕੀ ਦੁਨੀਆ ਦੇ ਮੁਕਾਬਲੇ। ਇਸ ਕਰਕੇ ਨਿਊਜ਼ੀਲੈਂਡ ਕਾਫੀ ਕੋਸਟਲੀ ਆ ਯੂਰਪ ਦੇ ਮੁਕਾਬਲੇ। ਤੇ ਹੁਣ ਆਖਰ 'ਚ ਜਿਹੜੀ ਆਪਾਂ ਜਿਹੜਾ ਮੇਨ ਜਿਹੜੀ ਗੱਲ ਕਰਨੀ ਆ ਕਿ ਕਾਸਟ ਆਫ ਲਿਵਿੰਗ ਦੀ। ਕਾਸਟ ਆਫ ਲਿਵਿੰਗ ਜਿਹੜੀ ਨਿਊਜ਼ੀਲੈਂਡ ਆ ਬਹੁਤ ਜ਼ਿਆਦਾ ਹੈਗੀ ਆ। ਹਾਲ ਦੇ ਵਿੱਚ ਕੋਵਿਡ ਤੋਂ ਬਾਅਦ ਕਾਫੀ ਜ਼ਿਆਦਾ ਵੱਧ ਗਈ ਹੈ ਮਹਿੰਗਾਈ ਹਰ ਚੀਜ਼ 'ਚ, ਚਾਹੇ ਤੁਸੀਂ ਬਾਹਰ ਕੋਈ ਸ਼ਾਪਿੰਗ ਨੂੰ ਜਾਂਦੇ ਆ, ਚਾਹੇ ਪੈਟਰੋਲ ਆ, ਕੋਈ ਵੀ ਚੀਜ਼ ਵਾ, ਹਰ ਚੀਜ਼ 'ਚ ਜਿਹੜੇ ਰੇਟ 4 ਗੁਣਾ ਦੁੱਗਣੇ ਹੋ ਗਏ ਤੇ ਹਰ ਸਾਲ ਵੱਧ ਰਹੇ ਆ। ਜਦ ਕਿ ਯੂਰਪ 'ਚ ਮਹਿੰਗਾਈ ਵਧੀ ਆ, ਪਰ ਯੂਰਪ ਵੱਡਾ ਹੋਣ ਕਰਕੇ ਉਸ 'ਤੇ ਅਸਰ ਘੱਟ ਵਾ। ਤੇ ਜਿੱਥੇ ਤੁਸੀਂ ਆਪਣੀ ਤਨਖਾਹ ਜਿੰਨੀ ਤੁਸੀਂ 1000 ਯੂਰੋ ਵੀ ਕਮਾਉਂਦੇ ਆ, ਆਪਣੇ ਐਕਸਪੈਂਸ ਕਵਰ ਕਰਨ ਦੇ ਨਾਲ ਨਾਲ ਆਪਣੀ ਫੈਮਿਲੀ ਨੂੰ ਵੀ ਸਪੋਰਟ ਕਰ ਸਕਦੇ ਆ। ਜਦ ਕਿ ਨਿਊਜ਼ੀਲੈਂਡ 'ਚ ਤੁਹਾਨੂੰ ਹਰ ਜਿਹੜਾ ਮੈਂਬਰ ਵਾ, ਮੰਨ ਲਓ 4 ਫੈਮਿਲੀ ਮੈਂਬਰ ਵੀ ਆ ਤੇ ਤੁਹਾਡੇ 2 ਬੱਚੇ ਆ, ਤਾਂ ਤੁਹਾਨੂੰ ਦੋਵਾਂ ਜੀਆਂ ਨੂੰ ਕੰਮ ਕਰਨਾ ਪਊਗਾ ਤਾਂ ਤੁਸੀਂ ਜਾ ਕੇ ਸਰਵਾਈਵ ਕਰ ਸਕੋਗੇ। ਸੇਵਿੰਗ ਤਾਂ ਦੂਰ ਦੀ ਗੱਲ ਆ। ਸੋ ਯੂਰਪ ਦੇ ਮੁਕਾਬਲੇ ਨਿਊਜ਼ੀਲੈਂਡ 'ਚ ਇਹ ਜਿਹੜੀਆਂ ਮਹਿੰਗਾਈ ਕਾਫੀ ਹੱਦ ਤੋਂ ਜ਼ਿਆਦਾ ਵਾ। ਤੇ ਜੇ ਪਰ ਪਲੱਸ ਪੁਆਇੰਟ ਜਿਹੜਾ ਨਿਊਜ਼ੀਲੈਂਡ ਦਾ ਆਪਾਂ ਦੇਖੀਏ, ਨਿਊਜ਼ੀਲੈਂਡ ਇੰਗਲਿਸ਼ ਸਪੀਕਿੰਗ ਕੰਟਰੀ ਆ, ਜੋ ਕਿ ਮਾੜਾ ਮੋਟਾ ਜੇ ਕਿਸੇ ਨੂੰ ਬੋਲਣੀ ਵੀ ਆਉਂਦੀ ਹੈ ਉਹ ਬੁੱਤਾ ਲਾ ਲੈਂਦਾ। ਪਰ ਯੂਰਪ 'ਚ ਹਰ ਮੁਲਕ ਦੀ ਅਲੱਗ-ਅਲੱਗ ਲੈਂਗੁਏਜ ਆ ਤੇ ਉਹਨੂੰ ਸਿੱਖਣ ਨੂੰ ਵੀ ਕਾਫੀ ਮੁਸ਼ੱਕਤ ਕਰਨੀ ਪੈਂਦੀ ਹੈ। ਸੋ ਬਸ ਇੱਕ ਲੈਂਗੁਏਜ ਬੈਰੀਅਰ ਹੋਣ ਕਰਕੇ ਜਿਹੜਾ ਯੂਰਪ 'ਚ ਆਪਣੇ ਬੰਦੇ ਜਾਣਾ ਥੋੜ੍ਹਾ ਝਿਜਕਦੇ ਆ। ਪਰ ਲਾਈਫ ਸਟਾਈਲ ਪੱਖੋਂ, ਕੰਮ ਪੱਖੋਂ, ਹੋਰ ਜਿਹੜੇ ਐਡਵਾਂਟੇਜ ਪੀਆਰ ਦੇ ਪੱਖੋਂ, ਫੈਮਿਲੀ ਬੈਨੀਫਿਟ ਪੱਖੋਂ ਯੂਰਪ ਦੀਆਂ ਜਿਹੜੀਆਂ ਪੁਰਤਗਾਲ, ਸਪੇਨ, ਇਟਲੀ ਤੇ ਰਮਾਨੀਆ ਇਹ ਸਟਿਲ ਬੈਸਟ ਵਾ ਨਿਊਜ਼ੀਲੈਂਡ ਦੇ ਮੁਕਾਬਲੇ। ਸੋ ਬਹੁਤ ਦਿਨਾਂ ਤੋਂ ਜਿਹੜੀ ਹੈ ਇਹ ਕੁਐਰੀਜ਼ ਆ ਰਹੀਆਂ ਸੀ ਕਿ ਸਾਨੂੰ ਯੂਰਪ ਜਾਣਾ ਚਾਹੀਦਾ ਭਾਜੀ, ਯੂਰਪ ਕਿਹੜੀ ਕੰਟਰੀ ਜਾਈਏ ਜਾਂ ਨਿਊਜ਼ੀਲੈਂਡ। ਸੋ ਨਿਊਜ਼ੀਲੈਂਡ ਦਾ ਵਰਕ ਵੀਜ਼ਾ ਫਿਲਹਾਲ ਜਿਹੜਾ ਵਾ ਇਹ ਤੁਹਾਡੇ ਲਈ ਬੈਨੀਫਿਟ ਇੰਨਾ ਨਹੀਂ ਹੋਊਗਾ। ਜੇ ਕੋਈ ਪਲਾਨ ਕਰ ਰਿਹਾ ਵਾ ਤਾਂ ਮੇਰੀ ਸਲਾਹ ਇਹੀ ਹੈ ਉਹ ਯੂਰਪ ਦੇ ਜਿਹੜੇ ਵਰਕ ਵੀਜ਼ਾ ਵਾ, ਚਾਹੇ ਪੁਰਤਗਾਲ, ਸਪੇਨ ਜਾਂ ਕਿਤੇ ਵੀ ਮੁਲਕ ਦਾ ਮਿਲਦਾ, ਉਹ ਪ੍ਰੈਫਰ ਕਰਨ ਇੰਸਟੈਡ ਆਫ ਨਿਊਜ਼ੀਲੈਂਡ। ਕਿਉਂਕਿ ਨਿਊਜ਼ੀਲੈਂਡ ਵਰਕ ਵੀਜ਼ਾ ਤੇ ਆਉਣ ਤੋਂ ਬਾਅਦ ਤੁਹਾਨੂੰ ਜਿਹੜੇ ਬਾਕੀ ਵੀਜ਼ਾ ਐਕਸਟੈਂਸ਼ਨ ਤੋਂ ਲੈ ਕੇ ਪੀਆਰ ਤੱਕ ਕਾਫੀ ਮੁਸ਼ੱਕਤ ਕਰਨੀ ਪਏਗੀ ਤੇ ਉਹ ਸ਼ੋਰਟ ਨਹੀਂ ਆ ਕਿ ਤੁਹਾਨੂੰ ਤੁਸੀਂ ਪੱਕੇ ਹੋ ਜਾਓਗੇ। ਜਦ ਕਿ ਯੂਰਪ 'ਚ ਇੱਕ ਪਾਰਟੀਕੂਲਰ ਟਾਈਮ ਪੀਰੀਅਡ ਤੋਂ ਬਾਅਦ ਜਿੱਥੇ ਤੁਸੀਂ ਰੈਜ਼ੀਡੈਂਸ ਵੀ ਹੋ ਸਕਦੇ ਆ ਤੇ ਪਾਸਪੋਰਟ ਵੀ ਮਿਲ ਸਕਦਾ। ਦੱਸਿਓ ਇਹ ਜਾਣਕਾਰੀ ਕਿਵੇਂ ਲੱਗੀ, ਕਿਉਂਕਿ ਮੈਂ ਕੋਸ਼ਿਸ਼ ਕੀਤੀ ਆ ਡਿਟੇਲ ਵਿੱਚ ਸਮਝਾਉਣ ਦੀ। ਦੱਬ ਕੇ ਸ਼ੇਅਰ ਕਰ ਦਿਓ, ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਮਿਲਦੇ ਆ ਅਗਲੀ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ।